ਭਾਈ ਵੀਰ ਸਿੰਘ ਜੀ ਦੀ ਇੱਕ ਪੋਇਮ ਹੈ ਦੁੱਖ ਸੁੱਖ ਬਾਰੇ, ਬਹੁਤ ਪਿਆਰੀ ਪੋਇਮ। ਕਹਿੰਦੇ ਅਸਮਾਨ ਨੂੰ ਅਸਾਂ ਪੁੱਛਿਆ ਦੁੱਖ ਸਹਿਣ ਦੀ ਦੱਸੀ ਗੱਲ, ਗਰਜ ਕਿਹਾ ਉਸ ਨੀਲੇ ਬੁੱਢੇ ਝੱਲ ਝੱਲ ਬਾਈ ਝੱਲਦਾ ਝੱਲ। ਅਸਾਂ ਕਿਹਾ ਹੈ ਝੱਲਣ ਔਖਾ ਹੋਰ ਦੱਸ ਕੋਈ ਸੌਖੀ ਗੱਲ, ਖਿਰਨ ਛੁੜੀ ਫਿਰ ਬਦਲਾਂ ਵਿੱਚੋਂ ਝੱਲ ਝੱਲ ਬਾਈ ਝੱਲ ਝੱਲ ਝੱਲ। ਚੀਰ ਗਗਨ ਨੂੰ ਅਰਜ਼ ਸਾਡੀ ਨਿਕਲ ਗਈ ਫਿਰ ਦੂਜੀ ਵੱਲ, ਆਵਾਜ਼ ਆਈ ਰੱਖ ਨਜ਼ਰ ਅਸਾਂ ਵੱਲ, ਦੁੱਖ ਜਾਏਗਾ ਇੱਦਾਂ ਟੰਗ। ਬੁਰਾ ਨਹੀਂ ਭਲਾ ਹੈ ਸਭ ਕੁਝ, ਦੁੱਖ ਨਾ ਹੀ ਹੈ ਸਭ ਹੀ ਸੁੱਖ, ਸਾਥੋਂ ਵਿਛੜ ਦੁੱਖ ਦੁੱਖ ਲੱਗਦੇ, ਮਿਲਿਆ ਰਹੇ ਤਾਂ ਰਹਿਸੇ ਵੱਲ।